चलो सब तो पहला इत्थे बैग रख दें अज हल्की जी सवेर तो सवेर दे विच असीं पहली बार निकले हाँ तो अज आप चले कितने थानू हुण दस दी पिछले बार थानू नहीं दस्से से अज आप चले है नाभे ओए बचना अज आप चले है नाभे नाभे अपना की आ अज है अपना शूट ठीक है वो आप हुण थानू पिछले बार दस्से सी ना ट्रिप आ ना कुछ हो गया अपना शूट तो अपना शूट कितने आ कि आड़े सोंग का आ वो हुण थानू उत्थे जाके पता लगेगा ठीक है ना कवर सोंग नहीं है सोंग ऐसी ऑफिशियली आ तो वीडियो शूट होनी है किदा फिर हैलो कैसा लग रहा है जल्दी उठ के नींद आ चलो कोई नहीं तो आप हम ना थोड़ा जहा मूहे जाके मिलेंगे जाना आप दूर अपना दो तो ढाई घंटे का रास्ता आ लागे जाके तो रोकते हैं फिर मिलते हैं दोबारा चलो हाँ जी 7:50 हो गए ਤੇ ਆਪਾਂ ਲੋਕੇਸ਼ਨ ਦੇ ਕੋਲ ਪਹੁੰਚੀ ਗਏ ਕਿੰਨਾ ਟਾਈਮ ਹੋ ਗਿਆ 15 ਮਿੰਟ ਸੌਰੀ ਕਿੰਨਾ ਟਾਈਮ ਲੱਗਣਾ 15 ਮਿੰਟ ਲੱਗਣੇ 15 ਮਿੰਟ ਲੱਗਣੇ ਹੋਰ ਆਪਾਂ ਨੂੰ 8 ਵਜੇ ਦਾ ਟਾਈਮ ਸੀ ਪਹਿਲੀ ਵਾਰੀ ਆਪਾਂ 8 ਵਜੇ ਪਹੁੰਚਣਾ ਬੱਜ ਗਏ 5 ਮਿੰਟ ਤੇ ਪਹੁੰਚਣਾ ਹੈ ਤੇ ਆਪਾਂ ਕਿੱਥੇ ਹੈ ਕਿਹੜੀ ਜਗ੍ਹਾ ਆਪਾਂ ਆਪਾਂ ਹੈਗੇ ਆ ਚੱਲੇ ਆ ਕੀ ਨਾਭਾ ਦਿਹਾਂ ਕਿੱਥੇ ਮੈਂ ਦੰਗੜਾ ਮੈਂ ਪਿੰਡਾਂ ਚ ਘੁੰਮਦਾ ਰਹਿੰਦਾ ਗੇੜੀ ਮਾਨ ਨਾਲ ਉਦਾਂ ਨਾਭੇ ਚੱਲੇ ਆ ਨਾਭੇ ਦੇ ਕੋਲ ਹੀ ਆ ਬਸ ਕੋ ਪਿੰਡ ਆ ਲੱਗੇ ਹੁਣ ਤੈਨੂੰ ਪਤਾ ਕਿਹੜਾ ਪਿੰਡ ਆਪਾਂ ਹੁਣ ਲੋਕੇਸ਼ਨ ਤੇ ਛੇਤੀ ਤੇ ਪਹੁੰਚ ਜੀਏ ਆ ਪਹਿਲੀ ਵਾਰ ਆ ਸਾਡਾ ਕਿ ਸਾਨੂੰ ਪੂਰਾ ਟਾਈਮ ਮਿਲਿਆ ਤੇ ਅਸੀਂ ਉਸ ਟਾਈਮ ਤੇ ਚੱਲਦੇ ਆ ਨਾਲੇ ਆਏ ਵੀ ਨਹੀਂ ਦੂਰ ਦੋ ਘੰਟੇ ਦੂਰ ਆਏ ਦੋ ਢਾਈ ਘੰਟੇ ਚਲੋ ਸਹੀ ਆ ਆਪਾਂ ਉੱਥੇ ਜਾ ਕੇ ਫਿਰ ਕੰਟੀਨਿਊ ਕਰਦੇ ਅੱਜ ਨੀਂਦ ਆਉਂਦੀ ਕੀ ਬਾਤ ਹੈ ਤੇ ਆਪਾਂ ਹੁਣ ਰੈਡੀ ਆ ਲੈਕ ਸ਼ਾਟ ਸਮਝ ਲਈਏ ਫਿਰ ਕੰਟੀਨਿਊ ਕਰਦੇ ਆ ਜੀ ओ शंकर भगवान की हजे उधर अंकल नु रेडी कर दे कर्नल साहब तुसी रेडी आ आपा रेडी आ बाकी लोकेशन बहुत ज्यादा सोनी है पाजी उनी सेवा च चाह नहीं मिलनी आज बस थोड़ा थोड़ा रेडी हो ਮਾਲੀ ਫੋਨ ਕਰਨਾ ਪਿਆ ਪਹਿਲਾਂ ਚਾਹ ਪੀਣ ਨੂੰ ਸਹੀ ਗੱਲ ਹੈ ਚਲੋ ਕਰਨਾ ਸਾਹਿਬ ਪੂਰੇ ਫਤੀਆਂ ਸਾਡੇ ਹਾਂ ਪੂਰੀਆਂ ਗੱਲਾਂ ਸੁਣਾਉਂਦੇ ਆ ਇੱਕ ਸ਼ਾਟ ਆਪਣਾ ਹੋ ਗਿਆ ਡਰ ਹੈਲੋ ਹਾਂ ਜੀ ਹਾਂ ਜੀ ਅੰਕਲ ਨਾਲ ਬਹੁਤ ਜ਼ਿਆਦਾ ਇੰਜੋਏ ਕਰਦੇ ਕਿੰਨੇ ਸ਼ਾਟ ਲਏ 4-5 ਯਾਰਾਂ ਨੇ ਬਸ ਉਹ ਸਾਡਾ ਥੋੜਾ ਜਿਹਾ ਮੂਵਮੈਂਟ ਦਾ ਹੋ ਜਾਂਦਾ ਸੀਗਾ ਨਵੇਂ ਸ਼ਹਿਰ ਚ ਐਕਟਿੰਗ ਬਹੁਤ ਹੈ ਨਾ ਹਾਂ ਦੇਖੋ ਮਾਡਲ गाना आ गया कॉपी हटा जाना चंगा मुझे आ गया कैमरा लेके चलिए पता शॉर्ट दे मेरा चलता मैं ध्यान इदा ही इदा ही हाँ चलो बाकी अभी खड़े देखते पे हैं किधर शॉर्ट करिए और सानू कहते आप ही देख लो जो कुछ करनी एक्टिंग उक्टिंग भी कुछ कर सकते बद चल कोई नहीं पवन मेरा सलाह कर रहा कहता जी 3 करोड़ कैश पे कैमरा ले जाइएगा कैश नहीं चक के गया चक इदा ही पैसे पुए थे कैश की गल नहीं हुई अपने ये लेके जाना कैमरा अपना कैमरा उसे मोटर से जाके लाना उसे जाके घूमया करना कैमरे मोटर पहुंचो खबर लेना ही चलो ठीक है तो हम आप करना इधर
ਛੋਟੀ ਜਿਹੀ ਕੁੜੀ ਨੂੰ ਤੁਸੀਂ ਜਾਣਦੇ ਹੋ ਸਾਰੇ ਗੁਰਸੀਰ ਚੀਮਾ ਹਾਂ ਠੀਕ ਆ ਇਹ ਦੇਖਣ ਨੂੰ ਵੀਡੀਓ ਚ ਵੱਡੀ ਲੱਗਦੀ ਆ ਉਦਾਂ ਹੀ ਛੋਟੀ ਆ ਤੇ ਬਾਕੀ ਸਾਰੀ ਫੈਮਿਲੀ ਬਹੁਤ ਕਿਊਟ ਆ ਸਾਰੇ ਵਧੀਆ ਸਾਰੇ ਭਾਜੀ ਥੱਲੇ ਰਹਿ ਗਏ ਨਹੀਂ ਉੱਧਰ ਗਏ ਓਕੇ ਚਲੋ ਬਾਕੀ ਨਾਲ ਭਾਜੀ ਨਾਲ ਮਿਲਾਂਗੇ ਤੁਹਾਨੂੰ ਮੈਂ पता नहीं कितना टाइम हो गया सुन लग जाने पबने हुई उधर रेस्ट रूम च तो आप इतने बेले खड़े हले क्योंकि पहला गुरसीर अद्धा है शॉर्ट हाल खोड़ी अस तो नेक्स्ट मेरा है तीन उधर हले भी ओ गड्डियां वाला सीन फसया है ना बन्ने तू ही की करते फिरदे हां बस में चले जाना मुंह तो कपड़े पा लिए मुंह तो बैग चक लिया ऊपर चल गया यार इधर धूफ जे ही देई जंदे बन्ने एदी हुंदा नहीं कुड़ी चल आ जाओ हुण आपा एक वारी फिर चेंज कीता ते हुण अपना फेर शूट आ हुण दो तीन शॉट ले लिए पहला फिर दस दे बाद च की बनदा लो तो टाइम हो गया 10:30 तो हम आप अपना टैची चक लिया दोबारा तो हम आप चले हाँ क्योंकि अपना जो शूट से निबड़ गया तो हमने गाना आना कदों ये थोड़ा आप एक दो दिन दसागे डेट फाइनल जिदन होगी भी हाँ किदने आनी है वीडियो ठीक है तो बाकी सब वधिया आ जीप भी इतने आई थी पर वीडियो बनाने का टाइम ही नहीं लगा यार सारा दिन बिजी बहुत से सो ब्लॉग हम मैं पता नहीं आ भी ब्लॉग पूरा तो होना नहीं तो हम तुम्हें कहना दो दिन नागा ही पै गया है सो सॉरी ये वीडियो करके नागा पै गया क्योंकि कल आप तैयारियों से लगे थे तो अज आप इधर बिजी सी तो चक्कर पै गया चलो बाकी हम बस मिलते हैं निकल लगे हाँ परौने आए तो परौने चल भी गए मैं हजे रूम से लाडी की चाह लेके जाती जद उधर परौने कहते अं जाते छेती कहते चले मैं तुम्हें दस दी हाँ गड्डी च जाके वैसे साडा प्लान से घूम के आना थे ना उत्थे लुधियाने घूम के आना सी मैं भी देख के आते चल कोई गल नहीं हम आप गड्डी च जाके फिर कंटिन्यू कर दें ठीक है जी तुम आयो हम ठीक है बाय रेडी चलो आप घरे पुज गए घरे पुज के मम्मी रेडी आ ਕਿਟ ਵੀ ਮੰਮੀ ਦੀ ਤਿਆਰ ਆ ਮੰਮੀ ਚੱਲੀ ਟ੍ਰਿਪ ਤੇ ਮੰਮੀ ਚੱਲੇ ਹੈਗੇ ਆ ਕਰਤਾਰਪੁਰ ਤੋਂ ਦੱਸਿਆ ਜੀ ਦਾ ਪਾਕਿਸਤਾਨ ਜਾਣਾ ਸੋ ਤਾਂ ਕਰਕੇ ਆਪਾਂ ਹੁਣ ਉਧਰ ਜਲਦੀ ਆ ਗਏ ਸੀਗੇ ਆਪਾਂ ਕੱਪੜੇ ਵੀ ਜਿੰਨੀ ਕੇ ਤੇ ਦੇ ਆ ਗਏ ਤੇ ਆਪ ਜੀ ਹੁਣ ਨਾਨੂ ਲੋਟ ਕੇ ਮੰਮੀ ਨੇ ਬਸ ਕੁਝ ਖਾਣੇ ਪੀਣੇ ਨਾਲੇ ਚਲੋ ਠੀਕ ਆ ਚਲੋ ਮੰਮੀ ਖਿਆਲ ਨਾ ਜਾਓ ਛੱਡਿਆ ਮੈਂ ਦੇਖ ਲਓ ਨਹੀਂ ਚੱਲ ਜਾਣਾ ਚਲੋ ਠੀਕ ਨਾਲ ਫਰੈਂਡਸ ਆ ਨਾ ਧਿਆਨ ਨਾ ਗਾਇਓ ਚਲੋ ਸਹੇਲੀਆਂ ਸਹੇਲੀਆਂ ਚੱਲੀਆਂ ਆ ਮੈਂ ਵੀ ਜਾਣਾ ਜਿਆ ਨਹੀਂ ਨਹੀਂ ठीक है बाय हाँ जी तो मम्मी चल गए थे तो मम्मी होनी हूँ शायद उत्थे कुछ लागे ही पुज गए जितने जाना सीगा तुम्हें बॉर्डर देना जो इधरले पास ही रहना है कलू मत्था टेकना सो सारी संगत जिहड़ी आ वो अज अपने इधर पंजाब वाली साइड ते रहनी आ ते कलू पाकिस्तान वाली साइड ते जाना है तो जद मम्मी गए आ जद आपां बस कप्तान की सेवा च लगियां वा ओए ठीक है हुण कहिंदा ठीक है
ਕਪਤਾਨ ਨੂੰ ਕੀ ਹੋਇਆ, ਕਪਤਾਨ ਕੱਲ੍ਹ ਦਾ ਬਿਮਾਰ ਸੀਗਾ ਰਾਤ ਦਾ, ਤਾਂ ਸਵੇਰੇ ਡੈਡੀ ਨੂੰ ਮੈਨੂੰ ਫੋਨ ਕੀਤਾ ਸੀਗਾ ਵੀ ਬਿਮਾਰ ਆ। ਸੋ ਅਸੀਂ ਆ ਕੇ ਫਿਰ ਡਾਕਟਰ ਨੂੰ ਫੋਨ ਕੀਤਾ ਕਿਉਂਕਿ ਡੈਡੀ ਦੇ ਡੈਡੀ ਕੋਲ ਨੰਬਰ ਨਹੀਂ ਸੀ ਡਾਕਟਰ ਦਾ, ਉਹ ਮੈਨੂੰ ਵੀ ਪਤਾ ਸੀਗਾ ਨੰਬਰ ਦਾ, ਅਤੇ ਫਿਰ ਆ ਕੇ ਫੋਨ ਕੀਤਾ। ਹੁਣ ਡਾਕਟਰ ਆ ਕੇ ਇਹਦੇ ਟੀਕੇ ਲੱਗ ਗਿਆ, ਇਹਨੂੰ 105 ਤੋਂ ਵੀ ਜ਼ਿਆਦਾ ਬੁਖਾਰ ਆ, ਕਾਫੀ ਬੁਖਾਰ ਸੀਗਾ, ਕੁਛ ਨਹੀਂ ਖਾਂਦਾ ਸੀ। ਕਿਰਨ ਤਾਂ ਆ ਕੇ ਇਹਦੀਆਂ ਲੱਤਾਂ ਬਾਹਾਂ ਘੁੱਟਣ ਲੱਗੀ ਸੀ ਨਾ, ਕਿਰਨ ਕਿਰਨ ਵਿਚਾਰੀ ਇਹਦੇ ਪੈਰ ਦੱਬਣ ਲੱਗੇ, ਸਿਰ ਦੱਬੇ, ਅਤੇ ਬਾਕੀ ਹੁਣ ਇਹਦੇ ਟੀਕੇ ਲੱਗ ਗਏ ਆ, 1-2 ਘੰਟੇ 'ਚ ਉਹ ਕਹਿੰਦੇ ਠੀਕ ਹੋ ਜਾਣਾ ਆ। 6 ਵੱਜ ਗਏ ਆ, ਅਤੇ ਹੁਣ ਆਪਾਂ ਹੀ ਕਰਨਾ, ਆਪਾਂ ਹੁਣ ਚਾਹ ਪੀ ਲਈ, ਗ੍ਰੀਨ ਟੀ ਨੱਗ ਗਿਆ ਛੁੱਟੀ, ਵਾਹ ਗ੍ਰੀਨ ਟੀ ਲੈ ਕੇ ਚੱਲ ਚੱਲ। ਅਤੇ ਤੁਸੀਂ ਮਤਲਬ ਪੂਰਾ ਫਾਇਦਾ ਚੱਕ ਰਹੇ ਸੋਫਿਆਂ ਦਾ, ਹੁਣ ਇੱਥੇ ਪੂਰਾ ਫਾਇਦਾ ਚੱਕ ਹੁੰਦਾ ਸੋਫਿਆਂ ਅੰਦਰ, ਰੋਜ਼ ਹੁਣ ਅਸੀਂ ਆਪਾਂ ਮਤਲਬ ਆਰਾਮ ਨਾਲ ਇੱਥੇ ਸੋਫਿਆਂ ਉੱਪਰ ਲਿਟੀ ਜਾਈਦਾ, ਸੋਫੇ ਟੁੱਟਦੇ ਟੁੱਟ ਜਾਣ, 5 ਸਾਲ ਦੀ ਗਰੰਟੀ ਹੈ, ਕੋਈ ਚੱਕਰ ਨਹੀਂ ਕਿ ਨਹੀਂ। ਅਤੇ ਇਹ ਸੀ ਜੀ, ਅਤੇ ਬਾਕੀ ਜਿਹੜਾ ਸ਼ੂਟ ਸੀ ਆਪਣਾ ਕੱਲ੍ਹ, ਉਹ ਵਧੀਆ ਰਿਹਾ ਸਾਰਾ, ਤੁਸੀਂ ਦੇਖਿਆ ਹੁਣ ਬਲੌਗ ਦੇ ਵਿੱਚ। ਸੋ ਕੱਲ੍ਹ ਵਾਲੀ ਵੀਡੀਓ ਤਾਂ ਨਹੀਂ ਉੱਥੇ ਬਣੀ ਕਿਉਂਕਿ ਸਾਰਾ ਦਿਨ ਤਾਂ ਆਪਾਂ ਸ਼ੂਟ ਦੇ ਵਿੱਚ ਫਸੇ ਹੋ ਸੀਗੇ। ਸਾਡਾ ਪਲੈਨ ਤਾਂ ਵੈਸੇ ਸੀ, ਸਾਨੂੰ ਪਤਾ ਨਹੀਂ ਸੀ, ਮੈਨੂੰ ਲੱਗਾ ਮੰਮੀ ਨੇ ਕੱਲ੍ਹ ਨੂੰ ਜਾਣਾ ਹੋਣਾ, ਸੋ ਉਹਨਾਂ ਦੀ ਜਿਹੜੀ ਅੱਜ ਦਾ ਪਲੈਨ ਬਣ ਗਿਆ ਜਾਣ ਦਾ। ਚਲੋ ਕੋਈ ਨਹੀਂ, ਜਿੱਦਾਂ ਵੀ ਸੀਗਾ ਕੋਈ ਨਹੀਂ, ਆਪਾਂ ਨੈਕਸਟ ਟਾਈਮ ਫਿਰ ਸਹੀ ਕਿਤੇ। ਅਤੇ ਬਾਕੀ ਹੁਣ ਆਪਣਾ ਰੋਜ਼ ਦੀ ਰੂਟੀਨ ਆ, ਉਹ ਕਹਿੰਦੀ ਅੱਗੇ ਨਾ ਕਪਤਾਨ ਨੂੰ ਘੁਮਾਉਣ ਚੱਲਣਾ, ਅੱਜ ਕਪਤਾਨ ਨੂੰ ਨਹੀਂ ਘੁਮਾਉਣਾ ਕਿਉਂਕਿ ਇਹਨੇ ਵਿਚਾਰੇ ਨੇ ਸਵੇਰ ਦਾ ਕੁਛ ਖਾਧਾ ਹੀ ਨੀਗਾ, ਹੁਣ ਇਹਨੇ ਆਪਾਂ ਪਾਣੀ ਪੂਣੀ ਪੀ ਲਿਆ ਆ, ਅਤੇ ਹੁਣ ਥੋੜ੍ਹੇ ਟਾਈਮ ਤੱਕ ਇਹਨੂੰ ਖਲਾਮ ਪਲਾਵਾਂਗੇ ਕੁਛ, ਅਤੇ ਬਾਕੀ ਆਪਾਂ ਦੇਖਦੇ ਹੁਣ ਕੀ ਕੰਟੀਨਿਊ ਕਰਨਾ। ਅਤੇ ਆਪ ਜੀ ਨੇ ਰੋਟੀ ਪਾਣੀ ਬਣਾ ਲਿਆ ਕੁਛ, ਹੈਗਾ ਸਬਜ਼ੀ ਸੁਬਜ਼ੀ ਕਿ ਬਣਾਉਣੀ ਆ? ਓਕੇ, ਓ ਵਾਹ ਵਾਹ, ਠੀਕ ਆ। ਬਸ ਕਿਰਨ ਦੀ ਰੋਟੀ ਰੋਟੀ ਦਾ ਕੰਮ ਹੈ, ਕਿਉਂਕਿ ਮੰਮੀ ਸਵੇਰੇ ਜਾਂਦੀਆਂ ਸਬਜ਼ੀ ਬਣਾ ਗਏ ਸੀ, ਸਬਜ਼ੀ ਮੰਮੀ ਤਾਂ ਬਣਾ ਗਈ ਸੀ ਕਿਉਂਕਿ ਡੈਡੀ ਨੇ ਅੱਜ ਖਾਣੀਆਂ ਸੀ ਬੜੀਆਂ ਅੰਮ੍ਰਿਤਸਰ ਦੀਆਂ। ਡੈਡੀ ਨੂੰ ਵੀ ਬਹਾਨਾ ਚਾਹੀਦਾ ਹੁੰਦਾ ਵਾ ਜਦੋਂ ਮੰਮੀ, ਕਿਉਂਕਿ ਮੰਮੀ ਖਾਂਦੇ ਨਹੀਂ ਹੈਗੇ, ਅਤੇ ਜਦੋਂ ਕਿਤੇ ਮੰਮੀ ਚੱਲੇ ਹੁਣ ਤਾਂ ਡੈਡੀ ਕਹਿੰਦਾ ਹੁੰਦਾ ਮੈਨੂੰ ਬਸ ਬੜੀਆਂ ਵਾਲੀਆਂ ਬਣਾ ਦਿਓ ਸਬਜ਼ੀ, ਇਹ ਚੀਜ਼ ਆ। ਅਤੇ ਚਲੋ ਕੋਈ ਗੱਲ ਨਹੀਂ, ਬਾਕੀ ਹੁਣ ਨਾ ਥੋੜ੍ਹੇ ਕੁ ਟਾਈਮ ਤੱਕ ਦੁਬਾਰਾ ਕੰਟੀਨਿਊ ਕਰਦੇ ਹਾਂ, ਗਰਮੀ ਬਹੁਤ ਆਈ, ਟੀਕੇ ਲਵਾ ਕੇ ਹਟੇ ਹਾਂ। ਹਾਂਜੀ, ਅਤੇ ਕੱਲ੍ਹ ਦੀ ਥਕਾਨ ਇੰਨੀ ਜ਼ਿਆਦਾ ਹੋਈ ਹੋ ਸੀਗੀ ਨਾ ਕਿ ਅੱਜ ਵੀ ਦਿਲ ਇੱਦਾਂ ਕਰੀ ਜਾਂਦਾ ਸੀਗਾ, ਸੌਂ ਜਾਓ ਬਸ ਸੌਂ ਜਾਓ, ਕਿਉਂਕਿ ਪਤਾ ਨਹੀਂ ਕੀ ਚੱਕਰ ਆ, ਹੈ ਨਾ, ਜਿੱਦਾਂ ਹੀ ਬੈਠਦੇ ਹਾਂ ਜਾਂ ਉੱਦਾਂ ਹੀ ਆਰਾਮ ਕਰਦੇ ਹਾਂ ਤਾਂ ਨੀਂਦ ਆਉਣ ਨੂੰ ਕਰਦੀ ਸੀਗੀ, ਹੈ ਨਾ। ਸੋ ਮੈਂ ਸ਼ਾਮੀ ਕੁਛ ਨਹੀਂ, ਉੱਦਾਂ ਦਾ ਕੰਮ ਤਾਂ ਕੋਈ ਹੈ ਨਹੀਂ ਸੀਗਾ, ਮੰਮੀ ਆਟਾ ਗੁੰਨ ਗਏ ਸੀਗੇ, ਅਤੇ ਬਸ ਮੈਂ ਰੈਸਟ ਹੀ ਕੀਤੀ ਆ ਜ਼ਿਆਦਾ। ਇੱਕ ਕਪਤਾਨ ਦੀ ਸਿਹਤ ਨਹੀਂ ਠੀਕ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਮੂਡ ਅਪਸੈਟ ਸੀਗਾ, ਅਤੇ ਤਾਂ ਕਰਕੇ ਕਲਿਪਸ ਨਹੀਂ ਜ਼ਿਆਦਾ ਲਈਆਂ ਗਈਆਂ, ਹੈ ਨਾ। ਅਤੇ ਜ਼ਿਆਦਾ ਇਹ ਵੀ ਸੀਗਾ ਕਿ ਚਲੋ ਕੱਲ੍ਹ ਦਾ ਵਲੌਗ ਵੀ ਹੈਗਾ ਹੀ ਆ, ਸੋ ਸ਼ਾਇਦ ਕਵਰ ਹੋ ਜੂਗਾ। ਅਤੇ ਹੁਣ ਟਾਈਮ ਹੋ ਚੁੱਕਾ ਆ, 10 ਵਜਣ ਲੱਗੇ ਆ, ਅਤੇ ਮੈਂ ਆਪਾਂ ਰੋਟੀ ਹਾਲੇ ਨਹੀਂ ਖਾਧੀ, ਮੈਂ ਅਤੇ ਪਵਨੇ ਨੇ ਨਹੀਂ ਖਾਧੀ, ਡੈਡੀ ਰੋਟੀ ਖਾ ਕੇ ਸੌ ਗਏ ਆ, ਅਤੇ ਮੈਨੂੰ ਭੁੱਖ ਜਿਹੀ ਹੈ ਨਹੀਂ ਗੀ, ਸੋ ਤਾਂ ਕਰਕੇ। ਹੁਣ ਤੁਸੀਂ ਕੀ ਕਰਦੇ ਆ, ਆਪ ਕੀ ਕਰਦੇ ਹੋ? ਗੇਮ ਖੇਡਦੇ ਆ, ਅਤੇ ਮੈਂ ਬਸ ਪਵਨੇ ਨੂੰ ਰੋਟੀ ਲਿਆ ਕੇ, ਅਤੇ ਉਸ ਤੋਂ ਬਾਅਦ 'ਚ ਕੀ ਕਰਨਾ, ਹਾਲੇ ਮੰਮੀ ਨੂੰ ਫੋਨ ਕਰਨਾ ਆ, ਅਤੇ ਉਸ ਤੋਂ ਬਾਅਦ ਮੈਂ ਵੀ ਛੇਤੀ ਸੌ ਲੈਣਾ, ਕਿਉਂਕਿ ਕੱਲ੍ਹ ਵੀ ਸਾਨੂੰ ਇੱਕ ਉਹ ਤੁਹਾਨੂੰ ਨੈਕਸਟ ਵਲੌਗ 'ਚ ਦੱਸਾਂਗੇ, ਕੁਛ ਨਹੀਂ ਦੱਸਣਾ, ਠੀਕ ਆ। ਅਤੇ ਬਾਕੀ ਸਭ ਠੀਕ ਆ, ਅਤੇ ਹੁਣ ਆਪਾਂ ਠੀਕ ਆ, ਬਾਅਦ 'ਚੋਂ ਦੁਬਾਰਾ ਮਿਲਦੇ ਹਾਂ, ਪਹਿਲਾਂ ਮੈਂ ਪਵਨੇ ਨੂੰ ਰੋਟੀ ਲਿਆ ਦਵਾਂ, ਅਤੇ ਕਪਤਾਨ ਨੂੰ ਦੇਖ ਲਵਾਂ ਵਿਚਾਰਾ ਕੀ ਕਰਦਾ। ਮੰਮੀ ਅੱਜ ਹੈ ਨਹੀਂ ਗੇ, ਅਤੇ ਥੋੜ੍ਹਾ ਉਹ ਖਾਲੀ ਖਾਲੀ ਜਿਹਾ ਵੀ ਆ। ਚਲੋ ਠੀਕ ਆ, ਹੁਣ ਪਵਨੇ ਰੋਟੀ ਲਿਆ ਦਵਾਂ, ਅਤੇ ਉਸ ਤੋਂ ਬਾਅਦ 'ਚ ਦੁਬਾਰਾ ਕੰਟੀਨਿਊ ਕਰ। ਹਾਂਜੀ, ਅਤੇ ਆਹ ਵਾਲਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਅਤੇ ਆਹ ਵਾਲੇ ਵਲੌਗ ਜੀ ਦੇਖਿਆ ਹੋਣਾ, ਆਪਾਂ ਗਏ ਸੀਗੇ ਸ਼ੂਟ ਦੇ ਉੱਪਰ, ਅਤੇ ਆਪਣੇ ਇੱਕ ਸੌਂਗ ਦਾ ਸ਼ੂਟ ਸੀਗਾ, ਸੋ ਜਿਹੜਾ ਸ਼ੂਟ ਸੀਗਾ ਉਹ ਵਧੀਆ ਹੋ ਗਿਆ ਸਾਰਾ ਸ਼ੂਟ, ਅਤੇ ਜਿਹੜੀ ਉਹ ਵੀਡੀਓ ਆ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ ਵੀ ਜਿੱਦਣ ਸਾਨੂੰ ਪਤਾ ਲੱਗਾ, ਉਮੀਦ ਤਾਂ ਸਾਨੂੰ ਇਹੀ ਆ ਕਿ ਆਹ ਜਿਹੜਾ ਮੰਥ ਹੈ ਇਹਦੇ ਲਾਸਟ ਤੱਕ ਆਊਗੀ ਜਾਂ ਨੈਕਸਟ ਮੰਥ ਦੇ ਸਟਾਰਟਿੰਗ ਦੇ ਵਿੱਚ ਆਊਗੀ ਵੀਡੀਓ। ਅਤੇ ਗਾਣਾ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ, ਅਤੇ ਬਾਕੀ ਕੋਈ ਨਹੀਂ, ਉਮੀਦ ਕਰਦੇ ਹਾਂ ਵਧੀਆ ਹੋਊਗੀ, ਜੇ ਆਪਣੇ ਵੱਲੋਂ ਥੋੜ੍ਹੀ ਬਹੁਤੀ ਮਤਲਬ ਆਪਾਂ ਮਿਹਨਤ ਕੀਤੀ ਸੀਗੀ ਗਾਣੇ ਦੇ ਵਿੱਚ, ਜੇ ਉਹ ਵਧੀਆ ਲੱਗੀ ਤਾਂ ਫਿਰ ਆਪਾਂ ਮੁੜ ਕੇ ਗਾਣੇ ਗੁਣੇ ਕਰਿਆ ਕਰਾਂਗੇ, ਕਿਉਂਕਿ ਪਹਿਲਾਂ ਤਾਂ ਨਹੀਂ ਜਦ ਅਸੀਂ ਯੂਟਿਊਬ 'ਤੇ ਆਏ ਹਾਂ ਕਾਫੀ ਗਾਣਿਆਂ ਦੀਆਂ ਔਫਰਾਂ ਆਈਆਂ ਸੀਗੀਆਂ, ਆਪਾਂ ਗਾਣੇ ਕਰਨੇ ਜਾਂ ਕੁਛ ਵੀ, ਆਪਾਂ ਨਾ ਗਾਣੇ ਕਰਦੇ ਨਹੀਂ ਸੀ ਪਹਿਲਾਂ ਤੋਂ ਹੀ। ਅਤੇ ਹੁਣ ਵੈਸੇ ਹੀ ਆਪਾਂ ਸੋਚਿਆ ਸੀ ਵੀ ਆਪਾਂ ਨਾ 1-2 ਗਾਣੇ ਕਰਕੇ ਦੇਖਾਂਗੇ, ਜੇ ਆਪਾਂ ਨੂੰ ਗਾਣਿਆਂ ਦੇ ਵਿੱਚ ਵਧੀਆ ਲੱਗਿਆ, ਰਿਸਪੋਂਸ ਵਧੀਆ ਆਇਆ, ਮਤਲਬ ਵੈਸੇ ਵੀ ਸਾਨੂੰ ਵਧੀਆ ਲੱਗਿਆ ਗਾਣਿਆਂ ਵਿੱਚ ਆ ਕੇ, ਤਾਂ ਸੋ ਆਪਾਂ ਦੇਖਾਂਗੇ ਨੈਕਸਟ ਟਾਈਮ ਵੀ। ਸੋ ਆਹ ਸ਼ੂਟ ਤਾਂ ਵਧੀਆ ਹੋਇਆ, ਬਾਕੀ ਤੁਸੀਂ ਵੀ ਦੱਸਿਓ ਠੀਕ ਆ, ਗਾਣਾ ਸੁਣ ਕੇ, ਗਾਣਾ ਹਜੇ ਆਇਆ, ਜਦੋਂ ਗਾਣਾ ਆਇਆ ਤੁਸੀਂ ਸੁਣ ਕੇ ਦੱਸੋ ਵੀ ਸਾਨੂੰ ਸ਼ੂਟ ਵਧੀਆ ਲੱਗਿਆ, ਤਾਂ ਆਪਾਂ ਫਿਰ ਟਰਾਈ ਕਰਿਆ ਕਰਾਂਗੇ ਨਾ, ਜ਼ਿਆਦਾਤਰ ਗਾਣੇ ਗੁਣੇ ਕਰਿਆ ਕਰਾਂਗੇ, ਮਤਲਬ 2-3 ਮਹੀਨੇ ਬਾਅਦ ਇੱਕ ਅੱਧਾ ਗਾਣਾ ਜ਼ਰੂਰ ਕਰਿਆ ਕਰਾਂਗੇ ਠੀਕ ਆ। ਅਤੇ ਆਹ ਵਾਲੀ ਵੀਡੀਓ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਠੀਕ ਆ। ਸੋ ਆਪਣੇ ਸ਼ੂਟ ਤਾਂ ਭਾਈ ਐਂ ਸੀਗਾ, ਹੁਣ ਕੀ ਕਰ ਸਕਦੇ ਹਾਂ, ਕਿਉਂਕਿ ਆਪਾਂ ਨਾ ਇੱਦਾਂ ਦਾ ਸ਼ੂਟ ਪਹਿਲੀ ਵਾਰੀ ਕੀਤਾ, ਆਪਾਂ ਪਹਿਲਾਂ ਨਹੀਂ ਕਦੇ ਸ਼ੂਟ ਕੀਤਾ ਸੀਗਾ, ਅਸੀਂ ਐਕਸਾਈਟਡ ਵੀ ਸੀਗੇ ਹਾਂ ਸ਼ੂਟ ਕਰਨ ਲਈ, ਇੱਕ ਵਾਰੀ ਪਹਿਲਾਂ ਅਸੀਂ ਸੌਂਗ ਕੀਤਾ ਸੀਗਾ ਪਰ ਉਹ ਆਪਾਂ ਵੈਸੇ ਹੀ ਕੀਤਾ ਸੀਗਾ,
ਮਤਲਬ ਇੱਦਾਂ ਕੋਈ ਸ਼ੂਟ ਨਹੀਂ ਕੀਤਾ ਸੀ ਆਪਾਂ ਲੋਕਲੀ ਆਪਣੇ ਇੱਥੇ ਏਰੀਏ ਦੇ ਵਿੱਚ ਕੀਤਾ ਸੀਗਾ ਸੋ ਆਹ ਪਹਿਲੀ ਵਾਰੀ ਆਪਾਂ ਗਏ ਸੀਗੇ ਬਾਕੀ ਲੋਕੇਸ਼ਨ ਵੀ ਪੂਰੀ ਜ਼ਬਰਦਸਤ ਸੀਗੀ ਵਧੀਆ ਸੀਗੀ ਅਤੇ ਕਾਫੀ ਜਾਣੇ ਉੱਧਰ ਦੇ ਮੈਸੇਜ ਵੀ ਆਏ ਸੀ ਕਮੈਂਟ ਵੀ ਆਏ ਸੀਗੇ ਜਿੱਦਾਂ ਆਪਾਂ ਗਏ ਸੀਗੇ ਪਰ ਉਹ ਸਟੋਰੀ ਕਹੀਆਂ ਰਾਤ ਨੂੰ ਦੇਖੀ ਪਈ ਅਸੀਂ ਮਿਲਣਾ ਸੀਗਾ ਜਾਂ ਕੁਛ ਵੀ ਸੀਗਾ ਸੋ ਕੋਈ ਗੱਲ ਨਹੀਂ ਆਪਾਂ ਜੋ ਨੈਕਸਟ ਟਾਈਮ ਆਏ ਤਾਂ ਜ਼ਰੂਰ ਉੱਥੇ ਇੱਕ ਸਟੋਰੀ ਪਾਵਾਂਗੇ ਸੋ ਫਿਰ ਆਪਾਂ ਮਿਲਾਂਗੇ ਜਲਦੀ ਠੀਕ ਆ ਅਤੇ ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਬਾਏ ਬਾਏ ਚੰਗਾ ਅਤੇ ਚੰਗਾ।